ਕਿਹੜੇ ਜਜ਼ਾਰ ਤਰ੍ਹਾਂ ਸਾਹਮਣੇ एक मिनट की ला लगे थोड़ा पूरा करके हमारा लेटेक्स लगने लगे चलो लेटेक्स ही कहते ना। हाँ जी हाँ जी Bukan lagi. Bukan lagi. Oh, lagi. ਸਾਡੇ ਮਹਿਮਾਨ ਨੇ ਭਾਈ ਉਹਨਾਂ ਕਿਹੜੀ ਗੱਲ ਕਰਦੇ ਉਹ ਜੀ ਸ਼ਕਰਾ ਸ਼ਕਰਾ ਨਹੀਂ ਹੈ ਸਮਝ ਨਹੀਂ ਆਉਂਦਾ ਨੇਰਾ ਪਾਵੇ ਨਾ ਪਰਛਾਵਾਂ ਸਾਰਾ ਹਾਂਜੀ ਉਹ ਲੋਕ ਆਂਦੇ ਸਾਹਮਣੇ ਹਾਂ ਮੇਰੇ ਤਿਆਰ ਹੋ ਗਿਆ ਆਹੀ ਸਾਹਮਣੇ वापर हाँ तो सरदार ने पूरी ने सीखा फुटबॉल सीवोगे ना ਉੱਥੇ ਜਦੋਂ ਖੜਿਆ ਤੇ ਦੁਕਾਨ ਵਾਲਾ ਬੰਦਾ ਯਾਰ ਫੁੱਟਬਾਲ ਕਿਵੇਂ ਸੀਂਦੇ ਨੇ ਕਿੰਨੇ ਚਿਰਾਂ ਚ ਮੁੱਕਦਾ ਹੈ ਕਿੰਨੇ ਕੁ ਦਿਨ ਲੱਗਦੇ ਇਹਨੂੰ ਵੀ